ਹੈ ਕਿ ਉਹਨਾਂ ਨੂੰ ਫੈਕਟਰੀ ਚੋਂ ਨਕਲੀ ਦੇਸੀ ਘਿਓ ਤਿਆਰ ਕਰਨ ਵਾਲਾ ਸਮਾਨ ਵੀ ਬਰਾਮਦ ਹੋਇਆ ਤੇ ਫਿਲਹਾਲ ਸਿਹਤ ਵਿਭਾਗ ਨੇ ਫੈਕਟਰੀ ਨੂੰ ਸੀਲ ਕਰ ਦਿੱਤਾ ਹੈ। ਕਰੀਬ ਫੂਡ ਟੀਮ ਜਿਹੜੀ ਕਿ ਮਾਨਸਾ ਕਿਤੇ ਜੁਆਇੰਟ ਟ੍ਰੇਡ ਹੈਗੀ ਆ ਪੁਲਿਸ ਨਾਲ ਹੈਗੀ ਆ, ਹੋਟਲ ਬਰਨਾਲਾ ਰੋਡ 'ਤੇ ਹੈ ਜਿਹੜਾ ਕਿ ਮੈਗ ਕੰਪਨੀ ਹੈਗੀ ਇਹਦੀ ਮਦਰ ਮੈਰੀ ਐਗਰੋ, ਜਿਸ ਦੇ ਵਿੱਚ ਇਹ ਘੀ ਬਣਾ ਰਹੇ ਸੀ। ਜਿਹੜਾ ਮੌਕੇ 'ਤੇ ਸਾਨੂੰ ਇੱਥੇ ਪਰਫਿਊਮ ਜਿਹਨੂੰ ਕਹਿੰਦੇ ਆਪਾਂ ਸੈਂਟ, ਕੋਟਨ ਸੀਡ ਓਇਲ, ਰਿਫਾਈਂਡ ਓਇਲ ਜਿਹੜਾ ਇਹਨੂੰ ਮਿਕਸ ਕਰਕੇ ਇਹ ਤਿਆਰ ਕਰਦੇ ਆ ਅਤੇ ਉਸ 'ਤੇ ਪਰਫਿਊਮ ਜਿਹੜਾ ਪਾਉਂਦੇ ਆ ਉਹਦੀ ਸਮੈਲ ਹੈ ਜਿਹੜੀ ਪਰਫਿਊਮ ਦੀ ਸਮੈਲ ਹੈ ਉਹ ਦੇਸੀ ਘਿਓ ਵਰਗੀ ਆਉਂਦੀ ਹੈ। ਉਸ ਦੇ ਕਰੀਬ ਅਲੱਗ ਅਲੱਗ ਇਹ ਕੁਆਂਟਿਟੀ ਹੈਗੀ ਆ 500 ਕੇਜੀ ਦੇ ਕਰੀਬ, ਜਿਹੜੀ ਹੈ ਕਿ ਇਹਦੇ ਸੈਂਪਲ ਅਲੱਗ ਅਲੱਗ ਵਰਾਇਟੀ ਦੇ ਸੈਂਪਲ ਲੈ ਚੁੱਕੇ ਹਾਂ। ਪੰਜ ਸੈਂਪਲ ਦੇ ਕਰੀਬ ਅਸੀਂ ਸੈਂਪਲ ਲੈ ਚੁੱਕੇ ਹਾਂ ਅਤੇ ਇਹਨੂੰ ਫੂਡ ਲੈਬੋਰਟਰੀ ਵਿੱਚ ਚੰਡੀਗੜ੍ਹ ਭੇਜਾਂਗੇ। ਉਸ ਤੋਂ ਬਾਅਦ ਜਿਹੜੀ ਰਿਪੋਰਟ ਆਊਗੀ ਉਹਦੀ ਬਣਦੀ ਕਾਰਵਾਈ ਫੂਡ ਸੇਫਟੀ ਸਟੈਂਡਰਡ ਐਕਟ 2006 ਅਧੀਨ ਕੀਤੀ ਜਾਊਗੀ।